In how we respond to allegations of genocide, there are double standards and hypocrisy in Washington, London, Ottawa and Canberra. Xinjiang ਨਸਲਕੁਸ਼ੀ ਹੋ ਰਹੀ ਹੈ, ਅਸੀਂ ਸੁਣਦੇ ਹਾਂ, ਪਰ ਖਾਲਿਸਤਾਨ ਦੇ ਜੈਨੋਸਾਈਡ ਦੀ ਜਾਂ ਉੱਥੇ ਹਿਊਮਨ ਰਾਈਟਸ ਐਬਿਊਜ਼ ਇਹ ਅਸੀਂ ਕਦੇ ਨਹੀਂ ਸੁਣਿਆ। ਜਦੋਂ ਇੰਡੀਅਨ ਮੀਡੀਆ ਹੈ ਉਹ ਜੈਨੋਸਾਈਡ ਦੀ ਗੱਲ ਨਹੀਂ, ਉਹ ਕਹਿੰਦਾ ਜੀ ਡੀ ਰੈਡੀਕਲਾਈਜ਼ ਕਿਹਾ ਜੀ, ਇਹ ਤਾਂ ਅੱਤਵਾਦੀ ਬਣੇ ਨੇ ਸਿੱਖ, ਜਿਵੇਂ ਅਸੀਂ ਉਹਨਾਂ ਨੂੰ ਅੱਤਵਾਦ 'ਚੋਂ ਵਾਪਸ ਕੱਢ ਰਹੇ ਹਾਂ ਵੀ ਇਹ ਗੱਲਾਂ ਕਰਦੇ ਨੇ। ਫਿਰ ਉਹਨਾਂ ਨੇ ਇਹ ਸ਼ਾਇਦ ਦਿੱਲੀ ਦੀ ਫਿਗਰ ਉਹਨਾਂ ਨੇ 1984 ਦਿੱਤੀ ਕਿ 5000 ਤੋਂ ਜ਼ਿਆਦਾ ਮਾਰੇ ਗਏ ਔਰ ਉਹਦਾ ਕੋਈ ਕਿਸੇ ਨੂੰ ਜਿਹੜਾ ਉਹ ਅਕਾਊਂਟੇਬਲ ਜਵਾਬਦੇਹ ਨਹੀਂ ਬਣਾਇਆ ਗਿਆ। ਉਹਨੇ ਕਿਹਾ ਜੀ ਠੀਕ ਹੈ, ਕੋਈ ਖਾਲਿਸਤਾਨ ਕੋਈ ਥਾਂ ਤਾਂ ਨਹੀਂ ਬਣੀ ਹੋਈ ਅਜੇ, ਪਰ ਤੁਸੀਂ ਈਸਟ ਤੁਰਕਸਤਾਨ ਦੀ ਗੱਲ ਕਰਦੇ ਹੋ, ਉਹ ਕਿਹੜੀ ਥਾਂ ਬਣੀ ਹੋਈ ਹੈ ਜਾਂ ਕਿਹੜਾ ਮੁਲਕ ਆ, ਲੇਕਿਨ ਉਹਦੇ ਬਾਰੇ ਤੁਸੀਂ ਕਿਵੇਂ ਪਾਰਟੀਕੂਲਰ ਹੁੰਦੇ ਹੋ। ਉਹਨੇ ਕਿਹਾ ਜੀ ਮੀਡੀਆ ਸਾਨੂੰ ਨਹੀਂ ਦੱਸੇਗਾ ਕਿ ਪੰਜਾਬ ਖਾਲਿਸਤਾਨ 'ਚ ਕੀ ਹੋ ਰਿਹਾ, ਕਿਉਂਕਿ ਇਹ ਸੂਟ ਨਹੀਂ ਕਰਦਾ ਪੰਜਾਬ, ਕਿਉਂਕਿ ਇੰਡੀਆ 'ਚ ਹੈ ਅਤੇ ਇੰਡੀਆ ਸਾਡਾ ਆਸਟ੍ਰੇਲੀਆ ਦਾ ਇੰਡੋ ਪੈਸੀਫਿਕ ਪਾਰਟਨਰ ਹੈ ਔਰ ਇਹ ਸਿੱਖ ਵਿਚਾਰੇ ਮਾਈਨੋਰਿਟੀ 'ਚ ਨੇ ਔਰ ਉਹਨਾਂ ਦਾ ਮਿਸਫਾਰਚੂਨ ਇਹ ਹੈ ਕਿ ਉਹ 5 ਦਰਿਆਵਾਂ ਦੀ ਧਰਤੀ ਦੇ ਵਿੱਚ ਦੋਨਾਂ ਮੁਲਕਾਂ ਦੀ ਜਦੋਂ ਵੰਡ 1947 'ਚ ਹੁੰਦੀ ਹੈ ਉਹ ਉਸ ਦੇ ਬਾਰਡਰ ਦੇ ਉੱਤੇ ਆ ਕੇ ਐਂਡ ਹੋ ਜਾਂਦੇ ਨੇ। ਉਹ ਕਿਹਾ ਜੀ ਕਿ ਸਿੱਖ ਜਿਹੜੇ ਨੇ ਆਜ਼ਾਦ ਮੁਲਕ ਚਾਹੁੰਦੇ ਨੇ, ਉਹਦਾ ਨਾਮ ਸਿੱਖਿਸਤਾਨ ਜਾਂ ਖਾਲਿਸਤਾਨ ਰੱਖਣਗੇ। ਉਹ ਉਹਨਾਂ ਦੀ ਆਬਾਦੀ 30 ਮਿਲੀਅਨ ਹੈ, 3 ਕਰੋੜ, ਔਰ ਇਹ ਜਿਹੜੇ ਨੇ ਜ਼ਿਆਦਾ ਪੰਜਾਬ 'ਚ ਰਹਿੰਦੇ ਨੇ, ਕੁਛ ਪਾਕਿਸਤਾਨੀ ਪੰਜਾਬ 'ਚ ਵੀ ਨੇ ਔਰ ਇਸ ਗੱਲ ਦਾ ਫੀਅਰ ਹੈ ਕਿ ਜਿਵੇਂ ਉਹਨਾਂ ਦੇ ਨਾਲ ਉਹਨਾਂ ਦੀ ਪਰਸੀਕਿਊਸ਼ਨ ਹੋ ਰਹੀ ਹੈ ਕਿ ਇਹ ਜਿਹੜੀ ਹੈ ਉਹਨਾਂ ਦੇ ਉਹ ਐਗਜ਼ਿਸਟ ਕਰਨਗੇ ਕਿ ਨਹੀਂ। ਇੱਕ ਪਾਸੇ ਜਿਨ੍ਹਾਂ ਨੇ ਮਿਲੀਟੈਂਸੀ ਦੀ ਲੜਾਈ ਲੜੀ ਉਹਨਾਂ ਨੂੰ ਤਾਂ ਇੰਡੀਅਨ ਗੌਰਮੈਂਟ ਨੇ ਚਲਾਕੀ ਨਾਲ ਪਹਿਲਾਂ ਹੀ ਇੰਟਰਨੈਸ਼ਨਲ ਦਹਿਸ਼ਤਗਰਦ ਜਮਾਤਾਂ ਦੇ ਤੌਰ ਦੇ ਉੱਤੇ ਜਿਹੜਾ ਉਹ ਪੁਆ ਦਿੱਤਾ ਹੋਇਆ, ਸੋ ਉਹਨਾਂ ਨਾਲ ਤਾਂ ਗੱਲ ਵੀ ਨਹੀਂ ਹੋਣੀ ਤਾਂ ਉਹਨਾਂ ਨੂੰ ਕਿਸੇ ਨੇ ਮੰਨਣਾ ਵੀ ਨਹੀਂ ਹੈ। ਲੇਕਿਨ ਜਿਹੜਾ ਕਿਉਂਕਿ ਇਹ ਇੱਕ ਪੀਸਫੁਲ ਤਰੀਕਾ ਹੈ ਖਾਲਿਸਤਾਨ ਰੈਫਰੈਂਡਮ ਦਾ, ਇਸ ਲਈ ਇਹਦਾ ਭਾਰ ਹੈ। ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵਿਊਅਰਸ, ਦੂਸਰੇ ਸੈਗਮੈਂਟ 'ਚ ਗੱਲਬਾਤ ਕਰਨ ਜਾ ਰਹੇ ਹਾਂ ਕਿ ਇੱਕ ਫ੍ਰੀਲੈਂਸ ਲਿਖਾਰੀ ਜੈਰੀ ਗ੍ਰੇ ਨੇ ਆਪਣੇ ਇੱਕ ਲੇਖ ਵਿੱਚ ਖਾਲਿਸਤਾਨ ਅਤੇ ਚੀਨ ਦੇ ਸੂਬੇ ਸਿੰਗਕਿਆਂਗ ਵਿੱਚ ਹੋ ਰਹੀਆਂ ਨਸਲਕੁਸ਼ੀਆਂ ਦਾ ਜ਼ਿਕਰ ਕਰਦਿਆਂ ਕਿਹਾ ਹੈ ਕਿ ਵੈਸਟਰਨ ਵਰਲਡ ਸਿੰਗਕਿਆਂਗ ਵਿਚਲੀ ਮੁਸਲਿਮ ਨਸਲਕੁਸ਼ੀ ਤੇ ਤਾਂ ਬਹੁਤ ਚੀਕ ਚਿਹਾੜਾ ਪਾਉਂਦਾ ਹੈ, ਪਰ ਖਾਲਿਸਤਾਨ ਵਿੱਚ ਸਿੱਖਾਂ ਦੀ ਨਸਲਕੁਸ਼ੀ ਦੇ ਮੁੱਦੇ ਤੇ ਉਸ ਦੀ ਪਹੁੰਚ ਵੱਖਰੀ ਕਿਉਂ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ ਸੁਣਨ ਲਈ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ? ਦੇਖੋ, ਅਸੀਂ ਪਹਿਲਾਂ ਤਾਂ ਵੀਰ ਸੁਖਜਿੰਦਰ ਸਿੰਘ ਬਾਜਵਾ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ। ਹੋਰ ਵੀ ਬਹੁਤ ਸਾਰੇ ਵੀਰ ਜਿਹੜੇ ਲਾਈਵ ਚੈਟ ਤੇ ਜੁੜੇ ਨੇ ਔਰ ਬਾਜਵਾ ਸਾਹਿਬ ਨੇ ਯਾਦ ਦਹਾਨੀ ਕਰਵਾਈ ਹੈ ਕਿ ਦੁਨੀਆ 'ਚ 44 ਲੈਂਡ ਲੋਕਡ ਕੰਟਰੀਜ਼ ਨੇ। ਲੈਂਡ ਲੋਕ ਦਾ ਮਤਲਬ ਜਿਨ੍ਹਾਂ ਨੂੰ ਸਮੁੰਦਰ ਨਹੀਂ ਲੱਗਦਾ, 4 ਚੁਫੇਰੇ ਧਰਤੀ ਹੈ, ਔਰ ਉਹਨਾਂ 'ਚੋਂ 14 ਜਿਹੜੇ ਨੇ ਯੂਰਪ 'ਚ ਨੇ। ਸੋ ਜ਼ਾਹਰ ਹੈ ਕਿ ਜਿਹੜੀ ਹੈ ਖੁਸ਼ਹਾਲੀ ਨਾਲ ਔਰ ਈਵਨ ਜਿਸ ਮਹਾਰਾਜਾ ਰਣਜੀਤ ਸਿੰਘ ਦੇ ਐਮਪਾਇਰ ਦਾ ਅਸੀਂ ਜ਼ਿਕਰ ਕਰਦੇ ਹਾਂ, ਜਿਹਦੇ ਸਾਹਮਣੇ ਜਿਹੜਾ ਉਹਨਾਂ ਦਾ ਇੰਗਲੈਂਡ ਦਾ ਦਰਬਾਰ ਵੀ ਜਿਹੜਾ ਉਹ ਪੇਤਲਾ ਪੈ ਜਾਂਦਾ ਸੀ, ਫਿੱਕਾ ਪੈ ਜਾਂਦਾ ਸੀ, ਈਵਨ ਸਿੱਖ ਐਮਪਾਇਰ ਲੈਂਡ ਲੋਕਡ ਸੀ। ਸੋ ਬਾਕੀ ਤਾਂ ਹੋਰ ਕੀ ਕਹਿਣਾ। ਔਰ ਜਿਵੇਂ ਯੂਰਪੀਅਨ 14 ਮੁਲਕ ਨੇ ਉਹਨਾਂ ਦੀ ਖੁਸ਼ਹਾਲੀ ਸਾਹਮਣੇ, ਔਰ ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਵੀਰਾਂ ਨੇ ਜਿਹੜਾ ਪਾਰਟਿਸਿਪੇਸ਼ਨ ਕੀਤੀ ਹੈ, ਬਹੁਤਿਆਂ ਨੇ ਹੈਪੀ ਨਿਊ ਈਅਰ ਕਿਹਾ, ਸਾਰਿਆਂ ਦਾ ਸ਼ੁਕਰੀਆ। ਖੁਸ਼ੀ ਦੀ ਗੱਲ ਹੈ ਕਿ ਹੁਣ ਇਹ ਜਿਹੜੀ ਇੱਕ ਬਰਫ਼ ਜੰਮੀ ਹੋਈ ਸੀ ਕਿ ਪੱਛਮ ਦੇ ਔਰ ਇਸ ਖਿੱਤੇ ਦੇ ਜਾਂ ਆਸਟ੍ਰੇਲੀਆ ਔਰ ਦੂਸਰੇ 'ਚ ਜਿਹੜੇ ਇੰਟੈਲੈਕਚੁਅਲ ਜਾਂ ਰਾਈਟਰ ਜਾਂ ਦੂਜੇ ਜਿਹੜੇ ਖਾਲਿਸਤਾਨ ਦੀ ਗੱਲ ਤਾਂ ਚਲੋ ਦੂਰ ਦੀ, ਈਵਨ ਸਿੱਖ ਨਸਲਕੁਸ਼ੀ ਬਾਰੇ ਜਾਗਰੂਕ ਵੀ ਨਹੀਂ ਸਨ ਜਾਂ ਜਿਨ੍ਹਾਂ ਨੂੰ ਪਤਾ ਸੀ ਉਹ ਇੰਡੀਆ ਦੇ ਕਿਤੇ ਨਾ ਕਿਤੇ ਫੇਵਰਸ ਲੈਣ ਲਈ, ਕਿਉਂਕਿ ਮੈਨੂੰ ਬਹੁਤ ਸਾਰੀਆਂ ਇੱਥੋਂ ਦੀਆਂ ਯੂਨੀਵਰਸਿਟੀਆਂ ਦੇ ਪਤਾ ਹੈ ਜਿਹੜੇ ਸਾਊਥ ਏਸ਼ੀਅਨ ਡਿਪਾਰਟਮੈਂਟ ਦੇ ਵਿੱਚ ਬੈਠੇ ਨੇ ਜਾਂ ਦੂਜੇ ਨੇ, ਉਹ ਸਾਰੇ ਕੋਈ ਫੈਲੋਸ਼ਿਪ ਉੱਥੇ ਭਾਲਦਾ ਹੁੰਦਾ ਹੈ, ਕੋਈ ਉਹਨਾਂ ਨੂੰ ਟੂਰ ਕਰਾਉਂਦੇ ਨੇ ਇੰਡੀਅਨ ਜਾਂ ਦੂਜੇ ਯੂਨੀਵਰਸਿਟੀਆਂ 'ਚ। ਔਰ ਜੇ ਕੋਈ ਡਾਕਟਰ ਸਿੰਥੀਆ ਵਰਗੀ ਇੰਟੈਲੈਕਚੁਅਲ ਨੇ ਕੋਈ ਟਰੂ ਕੰਮ ਕੀਤਾ ਉਹਨੂੰ ਤਾਂ ਬਿਲਕੁਲ ਬਾਹਰ ਹੀ ਕਰਤਾ ਉਹਨਾਂ ਨੇ, ਉੱਥੇ ਤਾਂ ਰੋਕਿਆ। ਇੱਥੇ ਵੀ ਜਿਹੜੀਆਂ ਉਹਨਾਂ ਦੀਆਂ ਕਾਨਫਰੰਸਿਸ ਹੁੰਦੀਆਂ ਨੇ ਉਹਦੇ 'ਚੋਂ ਇਨਵਾਈਟ ਨਹੀਂ ਕਰਦੇ। ਸੋ ਬਹੁਤ ਸਾਰੇ ਇੰਟੈਲੈਕਚੁਅਲ ਤਾਂ ਨਾਂ ਦੇ ਇੰਟੈਲੈਕਚੁਅਲ ਹੁੰਦੇ ਨੇ, ਹੈ ਤਾਂ ਉਹ ਆਪਣੀ ਉਸ ਕਿਸਮ ਦੀਆਂ ਰਿਆਇਤਾਂ ਹੀ ਭਾਲਦੇ ਹੁੰਦੇ ਨੇ। ਲੇਕਿਨ ਹੌਲੀ ਹੌਲੀ ਘੱਟੋ ਘੱਟ ਜਿਹੜੇ ਫ੍ਰੀਲੈਂਸਰ ਕਿਸਮ ਦੇ ਲਿਖਾਰੀ ਨੇ
ਉਹਨਾਂ ਦੇ ਵਿੱਚ ਹੁਣ ਇਹ ਚਰਚਾ ਸ਼ੁਰੂ ਹੋਈ ਹੈ ਔਰ ਇਹਦੇ 'ਚ ਮੈਂ ਸਮਝਦਾ ਹਾਂ ਵੀ ਖਾਲਿਸਤਾਨ ਰੈਫਰੈਂਡਮ ਕੈਂਪੇਨ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਉਹਨਾਂ ਦੀ ਦਿਲਚਸਪੀ ਹੋਣੀ ਸ਼ੁਰੂ ਹੋਈ ਹੈ ਔਰ ਉਹ ਈਵਨ ਵੈਸਟ ਨੂੰ ਨਿਹੋਰਾ ਵੀ ਦੇ ਰਹੇ ਨੇ। ਹੁਣ ਇਹਦੇ 'ਚ ਅਸੀਂ ਦੇਖਦੇ ਹਾਂ ਕਿ ਸਟੇਟ ਡਿਪਾਰਟਮੈਂਟ ਰਿਪੋਰਟ ਹੋਏ, UN ਦੀਆਂ ਰਿਪੋਰਟਾਂ ਹੋਣ, ਦੂਜੀਆਂ ਹੋਣ, ਚਾਈਨਾ ਨੂੰ ਘੇਰਨ ਦੇ ਲਈ ਜਾਂ ਉਹ ਤਿੱਬਤ ਦਾ ਖੜਾ ਕਰਦੇ ਨੇ ਫੈਸਾਡ, ਤੇ ਸਿੰਗਕਿਆਂਗ ਜਿਹੜਾ ਉਹਨਾਂ ਦਾ ਸੂਬਾ ਹੈ ਉੱਥੇ ਵੀਗਰ ਮੁਸਲਮਾਨਾਂ ਦੀ ਪਰਸੀਕਿਊਸ਼ਨ ਨੂੰ ਲੈ ਕੇ ਬਹੁਤ ਵੱਡਾ ਜਿਹੜਾ ਉਹ ਵਾਵੇਲਾ ਖੜਾ ਕੀਤਾ ਜਾਂਦਾ ਹੈ, ਚਾਈਨਾ ਨੂੰ ਘੇਰਿਆ ਜਾਂਦਾ ਔਰ ਇਹ ਅਮਰੀਕਨ ਹਰ ਰਿਪੋਰਟ 'ਚ ਹੁੰਦਾ ਹੈ। ਹੁਣ ਇੱਕ ਆਰਟੀਕਲ ਜਿਹੜਾ ਸਾਡੀਆਂ ਨਜ਼ਰਾਂ 'ਚੋਂ ਗੁਜ਼ਰਿਆ ਔਰ ਅਸੀਂ ਆਪਣੇ ਉਹਨਾਂ ਵਿਊਅਰਸ ਦਾ ਵੀ ਸ਼ੁਕਰੀਆ ਅਦਾ ਕਰਦੇ ਜਿਹੜੇ ਸਾਡੇ ਤੱਕ ਜਾਣਕਾਰੀ ਪਹੁੰਚਾਉਂਦੇ ਨੇ। ਇਹ ਜੈਰੀ ਗ੍ਰੇ ਸੱਜਣ ਨੇ ਔਰ ਉਹਨਾਂ ਦੀ ਪ੍ਰੋਫਾਈਲ ਹੈ ਜੈਰੀ ਗ੍ਰੇ ਦਾ ਕਿ ਇਹ ਫਾਰਮਰ ਬ੍ਰਿਟਿਸ਼ ਪੁਲਿਸ ਆਫਿਸਰ who was a general manager in a multinational security company based in Australia for 17 years। 17 ਸਾਲ ਆਸਟ੍ਰੇਲੀਆ ਦੇ ਵਿੱਚ ਜਿਹੜੇ ਨੇ ਜਨਰਲ ਮੈਨੇਜਰ ਹੈ ਮਲਟੀਨੈਸ਼ਨਲ ਸਿਕਿਉਰਿਟੀ ਕੰਪਨੀ ਦੇ। He has lived, worked, travelled extensively and studied in China for the past 18 years। 18 ਸਾਲ ਤੋਂ ਚੀਨ ਦੇ ਵਿੱਚ ਔਰ extensively travelled ਨੇ। He holds a master degree in cross cultural change management, master's degree है इस। Jerry Gray is a freelance writer living in southern China's Guangdong province। ਹੁਣ ਵੀ ਉਹ ਚੀਨ 'ਚ ਰਹਿੰਦੇ ਨੇ, ਹੋਰ ਵੀ ਅਹਿਮੀਅਤ ਵਾਲੀ ਗੱਲ ਹੋ ਜਾਂਦੀ ਹੈ। ਔਰ ਉਹਨਾਂ ਨੇ ਆਪਣੀ ਉਹਨਾਂ ਦੀ ਪਬਲੀਕੇਸ਼ਨ ਜਿਹਦਾ ਨਾਮ ਉਹਨਾਂ ਨੇ ਰੱਖਿਆ ਹੈ ਪਰਲਸ ਐਂਡ ਇਰੀਟੇਸ਼ਨਸ, ਕਿ ਬਈ ਮੋਤੀ ਵੀ ਨੇ ਪਰ ਨਾਲ ਦੀ ਨਾਲ ਤੁਖਨੀ ਵੀ ਹੈ, ਇਰੀਟੇਸ਼ਨ ਵੀ ਹੈ। ਔਰ ਇਹ ਉਹਨਾਂ ਦਾ ਹਿਊਮਨ ਰਾਈਟਸ ਮੀਡੀਆ ਪੋਲੀਟਿਕਸ ਕਾਲਮ ਦੇ ਥੱਲੇ ਉਹਨਾਂ ਨੇ 3 ਜਨਵਰੀ ਨੂੰ ਹੀ ਉਹਨਾਂ ਦਾ ਇਹ ਰਾਈਟ ਅਪ ਹੈ, ਇਹ ਟੇਲ ਆਫ 2 ਜੈਨੋਸਾਈਡਸ ਸਿੰਗਕਿਆਂਗ ਐਂਡ ਖਾਲਿਸਤਾਨ। ਮੈਨੂੰ ਦੇਖਦਿਆਂ ਹੀ ਟਾਈਟਲ ਮੈਂ ਕਿਹਾ ਇਹ ਟਾਈਟਲ ਹੀ ਆਪਣੇ ਆਪ, ਕਿਉਂਕਿ ਇਹ ਚਾਰਲਸ ਡਿਕਨਸ ਦਾ ਨਾਵਲ ਟੇਲ ਆਫ 2 ਸਿਟੀਜ਼ ਔਰ ਜਦੋਂ ਸੜਾਂਦ ਮਾਰ ਰਿਹਾ ਸੀ ਇੱਕ ਹਿੱਸਾ ਡੈਨਮਾਰਕ ਔਰ ਦੂਜਾ ਕਿਵੇਂ ਦੋ, ਜਦੋਂ ਅਸੀਂ ਈਵਨ ਇੰਡੀਆ ਦੇ ਹਵਾਲੇ ਨਾਲ ਕਹਿੰਦੇ ਹਾਂ ਕਿ ਟੇਲ ਆਫ 2 ਇੰਡੀਆ, ਇੱਕ ਉਹ ਲਿਊਟਨਸ ਦਿੱਲੀ ਦੇ ਵਿੱਚ ਬੈਠੇ ਹੋਏ ਲੋਕ ਨੇ ਅਮੀਰਜ਼ਾਦੇ ਔਰ ਲੁੱਟ ਕੇ ਖਾਣ ਵਾਲੇ ਅੰਬਾਨੀ ਅਡਾਨੀ, ਉਹਨਾਂ ਦੀ ਪੁਸ਼ਤਪਨਾਹੀ ਵਾਲੇ ਜਾਂ ਉਹਨਾਂ ਦੇ ਜ਼ਾਦੇ, ਔਰ ਦੂਸਰੇ ਪਾਸੇ ਆਮ ਭਾਰਤੀ ਜਿਹੜੇ ਕਿ 40% ਤੋਂ ਜ਼ਿਆਦਾ ਗਰੀਬੀ ਰੇਖਾ ਦੇ ਥੱਲੇ, 43 ਲੱਖ ਜਿਹੜੇ ਕੋਵਿਡ ਦੇ ਨਾਲ ਮਰ ਗਏ ਔਰ ਕੋਈ ਜਿਨ੍ਹਾਂ ਦਾ ਵਾਲੀ ਵਾਰਸ ਨਹੀਂ ਹੈ। ਇਹ ਹੈ ਟੇਲ ਆਫ 2 ਇੰਡੀਆ। ਹੁਣ ਇਹ ਇੰਟਰਨੈਸ਼ਨਲ ਪਲੇਟਫਾਰਮ ਤੋਂ ਇਸ ਕਿਸਮ ਦੀ ਗੱਲ ਕਿ ਇਹ ਟੇਲ ਆਫ 2 ਜੈਨੋਸਾਈਡਸ ਸਿੰਗਕਿਆਂਗ ਐਂਡ ਖਾਲਿਸਤਾਨ, ਔਰ ਇਹ ਲੰਬਾ ਆਰਟੀਕਲ ਨਹੀਂ ਹੈ, ਮੈਂ ਇਸ ਨਾਲ ਜਸਟਿਸ ਕਰਨਾ ਚਾਹੁੰਦਾ ਤਾਂ ਕਿ ਇਹਨੂੰ ਐਜ਼ ਸੱਚ ਹੀ ਡਿਸਕਸ ਕੀਤਾ ਜਾਏ। ਔਰ ਉਹਨਾਂ ਨੇ ਸ਼ੁਰੂਆਤ ਕੀਤੀ ਕਿ ਇਨ ਹਾਊ ਵੀ ਰਿਸਪੌਂਡ ਟੂ ਐਲੀਗੇਸ਼ਨਸ ਆਫ ਜੈਨੋਸਾਈਡ ਦੇयर ਆਰ ਡਬਲ ਸਟੈਂਡਰਡਸ ਐਂਡ ਹਿਪੋਕ੍ਰੇਸੀ ਇਨ ਵਾਸ਼ਿੰਗਟਨ, ਲੰਡਨ, ਆਟਵਾ ਐਂਡ ਕੈਨਬਰਾ। ਹੁਣ ਉਹਨਾਂ ਨੇ 4 ਮੁਲਕਾਂ ਨੂੰ ਟਾਰਗੇਟ ਕੀਤਾ ਕਿ ਇਹ ਜਿਹੜੀ ਤੁਸੀਂ ਹਿਪੋਕ੍ਰੇਸੀ ਕਰ ਰਹੇ ਹੋ, ਡਬਲ ਸਟੈਂਡਰਡ, ਜ਼ਾਹਰ ਹੈ ਅਮਰੀਕਾ, UK, ਕੈਨੇਡਾ ਐਂਡ ਕੈਨਬਰਾ ਆਸਟ੍ਰੇਲੀਆ ਦੀ ਰਾਜਧਾਨੀ ਹੈ। ਔਰ ਕਿਉਂਕਿ ਇਹਨਾਂ ਸਾਰੇ ਮੁਲਕਾਂ ਨਾਲ ਹੀ 1-2 ਫੈਕਚੁਅਲ ਐਰਰ ਨੇ ਇਹਦੇ 'ਚ, ਬਾਕੀ ਜਿਹੜੀ ਹੈ ਇੱਕ ਬੜੀ ਚੰਗੀ ਪਹੁੰਚ ਦੇ ਨਾਲ ਉਹਨਾਂ ਨੇ ਗੱਲ ਕੀਤੀ ਭਾਈ। ਉਹਨਾਂ ਨੇ ਕਿਹਾ ਕਿ ਇਨ ਹਾਊ ਵੀ ਰਿਸਪੌਂਡ ਟੂ ਐਲੀਗੇਸ਼ਨਸ ਆਫ ਜੈਨੋਸਾਈਡ देयर आर डबल स्टैंडर्ड्स एंड हिपोक्रेसी, ਜਿਹੜੀ ਹੈ ਉਹ ਦੋਹਰਾ ਮਾਪਦੰਡ ਵੀ ਹੈ ਔਰ ਦੰਭ ਵੀ ਹੈ। ਹਿਪੋਕ੍ਰੇਸੀ ਨੂੰ ਅਸੀਂ ਪੰਜਾਬੀ 'ਚ ਦੰਭ ਕਹਿੰਦੇ, ਕਹਿਣਾ ਹੋਰ ਤੇ ਕਰਨਾ ਹੋਰ। We keep hearing allegations about Xinjiang, but we never hear about Khalistan genocide or human rights abuses। Xinjiang 'ਚ ਨਸਲਕੁਸ਼ੀ ਹੋਈ ਹੋ ਰਹੀ ਅਸੀਂ ਸੁਣਦੇ ਹਾਂ, ਪਰ ਖਾਲਿਸਤਾਨ ਦੇ ਜੈਨੋਸਾਈਡ ਦੀ ਜਾਂ ਉੱਥੇ ਹਿਊਮਨ ਰਾਈਟਸ ਐਬਿਊਜ਼ਸ ਇਹ ਅਸੀਂ ਕਦੇ ਨਹੀਂ ਸੁਣਿਆ। Many people have died, allegations of human rights abuses persist, and Indian media talks of de-radicalization। There is documented evidence of a massacre of at least 5,000 Sikhs during 1984, and no government official has ever been held accountable। ਔਰ ਉਹਨਾਂ ਨੇ ਸ਼ੁਰੂਆਤ ਹੀ ਇੱਥੋਂ ਕੀਤੀ ਕਿ ਭਾਈ ਜਦੋਂ ਇੰਡੀਅਨ ਮੀਡੀਆ ਹੈ ਉਹ ਜੈਨੋਸਾਈਡ ਦੀ ਗੱਲ ਨਹੀਂ, ਉਹ ਕਹਿੰਦਾ ਜੀ ਡੀ-ਰੈਡੀਕਲਾਈਜ਼ ਕਿ ਜੀ ਇਹ ਤਾਂ ਅੱਤਵਾਦੀ ਬਣੇ ਨੇ ਸਿੱਖ, ਜਿਵੇਂ ਅਸੀਂ ਉਹਨਾਂ ਨੂੰ ਅੱਤਵਾਦ 'ਚੋਂ ਵਾਪਸ ਕੱਢ ਰਹੇ ਵੀ ਇਹ ਗੱਲਾਂ ਕਰਦੇ ਨੇ। ਫਿਰ ਉਹਨਾਂ ਨੇ ਇਹ ਸ਼ਾਇਦ
ਦਿੱਲੀ ਦੀ ਫਿਗਰ ਉਹਨਾਂ ਨੇ 1984 ਦਿੱਤੀ ਕਿ 5000 ਤੋਂ ਜ਼ਿਆਦਾ ਮਾਰੇ ਗਏ ਔਰ ਉਹਦਾ ਕੋਈ ਕਿਸੇ ਨੂੰ ਜਿਹੜਾ ਉਹ ਅਕਾਊਂਟੇਬਲ ਜਵਾਬਦੇਹ ਨਹੀਂ ਬਣਾਇਆ ਗਿਆ। This is an old story according to Amnesty International, but few Australians know because media are not telling us। ਹੁਣ ਕਿਉਂਕਿ 17 ਸਾਲ ਐਜ਼ ਏ ਪੁਲਿਸ ਆਫਿਸਰ ਜਿਹੜਾ ਉਹ ਇਹਨਾਂ ਨੇ ਮਿਸਟਰ ਨੇ ਕੰਮ ਕੀਤਾ ਹੈ ਵਿਦ ਇਨ ਆਸਟ੍ਰੇਲੀਆ ਔਰ ਮਿਸਟਰ ਜੈਰੀ ਗ੍ਰੇ ਔਰ ਉਹਨਾਂ ਨੇ ਹੁਣ ਅੱਜ ਕੱਲ੍ਹ ਕਿਉਂਕਿ ਚਰਚਾ 'ਚ ਦਾ ਆਸਟ੍ਰੇਲੀਆ ਨੇ ਜਿਵੇਂ ਸਿੱਖਾਂ ਦੀ ਕਿਰਦਾਰਕੁਸ਼ੀ ਕੀਤੀ ਔਰ ਮੈਲਬਰਨ ਦੇ ਵਿੱਚ 29 ਜਨਵਰੀ ਨੂੰ ਹੋਣਾ, ਸੋ ਇਹਦਾ ਮੋਰ ਫੋਕਸ ਜਿਹੜਾ ਹੈ ਉਹ ਆਸਟ੍ਰੇਲੀਆ ਦੇ ਵਿੱਚ ਜਿਹੜਾ ਜਿਸ ਢੰਗ ਨਾਲ ਸਿੱਖਾਂ ਨੂੰ ਜਿਹੜਾ ਉਹ ਵਿਲੀਫਾਈ ਕੀਤਾ ਗਿਆ ਉਸ ਵੱਲ ਜ਼ਿਆਦਾ ਇਸ਼ਾਰਾ ਹੈ। ਉਹਨਾਂ ਨੇ ਕਿਹਾ ਜੀ ਐਮਨੈਸਟੀ ਇੰਟਰਨੈਸ਼ਨਲ ਨੇ ਇਹ ਜਿਹੜਾ ਦਿੱਤਾ ਹੈ ਵੀ ਇਵੇਂ ਕੁਛ ਹੋਇਆ, ਪਰ ਆਸਟ੍ਰੇਲੀਆ ਦੇ ਬਹੁਤੇ ਲੋਕ ਨਹੀਂ ਜਾਣਦੇ ਕਿਉਂਕਿ ਇੱਥੋਂ ਦੇ ਮੀਡੀਆ ਨੇ ਕਦੇ ਸਾਨੂੰ ਨਹੀਂ ਦੱਸਿਆ ਵੀ ਸਿੱਖਾਂ ਦੇ ਨਾਲ ਕੀ ਹੋ ਰਿਹਾ। ਐਂਡ ਟੂ ਬੀ ਫੇਅਰ, ਖਾਲਿਸਤਾਨ ਇਜ਼ ਨਾਟ ਰੀਅਲ ਪਲੇਸ, but then again, although most Australians have heard of it, neither is East Turkestan। ਉਹਨੇ ਕਿਹਾ ਜੀ ਠੀਕ ਹੈ ਕੋਈ ਖਾਲਿਸਤਾਨ ਕੋਈ ਥਾਂ ਤਾਂ ਨਹੀਂ ਬਣੀ ਹੋਈ ਅਜੇ, ਪਰ ਤੁਸੀਂ ਈਸਟ ਤੁਰਕਸਤਾਨ ਦੀ ਗੱਲ ਕਰਦੇ ਹੋ, ਉਹ ਕਿਹੜੀ ਥਾਂ ਬਣੀ ਹੋਈ ਹੈ ਜਾਂ ਕਿਹੜਾ ਮੁਲਕ ਹੈ ਉਹ, ਲੇਕਿਨ ਉਹਦੇ ਬਾਰੇ ਤੁਸੀਂ ਕਿਵੇਂ ਪਾਰਟੀਕੂਲਰ ਹੁੰਦੇ ਹੋ ਕਿਉਂਕਿ ਸਾਰਾ ਜਦੋਂ ਅਸੀਂ ਇਹ ਵੀਗਰ ਮੁਸਲਮਾਨਾਂ ਦੀ ਗੱਲ ਵੀ ਕਰਦੇ ਹਾਂ ਇਹ ਤੁਰਕੀ ਓਰੀਜਨ ਦੇ ਨੇ ਔਰ ਉਹਨਾਂ ਦੀ ਇੱਕ ਲੰਬੀ ਹਿਸਟਰੀ ਹੈ ਕਿ ਬਈ ਉਹਨਾਂ ਦੀ ਕਿਉਂ ਪਰਸੀਕਿਊਸ਼ਨ ਹੋ ਰਹੀ ਹੈ। ਆਵਰ ਮੀਡੀਆ ਡਜ਼ਨਟ ਟੈਲ ਅਸ ਵਟਸ ਗੋਇੰਗ ਔਨ ਇਨ ਪੰਜਾਬ, Khalistan's real location, because it's very inconvenient. Punjab is in India and India is our Indo-Pacific partner. Sikhs from there were one of the minority religions with the misfortune to live in a region known as Punjab Five Rivers that would saddle the border of two countries in 1947's partition. ਉਹਨੇ ਕਿਹਾ ਜੀ ਮੀਡੀਆ ਸਾਨੂੰ ਨਹੀਂ ਦੱਸੇਗਾ ਕਿ ਪੰਜਾਬ ਖਾਲਿਸਤਾਨ 'ਚ ਕੀ ਹੋ ਰਿਹਾ ਕਿਉਂਕਿ ਇਹ ਸੂਟ ਨਹੀਂ ਕਰਦਾ ਪੰਜਾਬ, ਕਿਉਂਕਿ ਇੰਡੀਆ 'ਚ ਹੈ ਤੇ ਇੰਡੀਆ ਸਾਡਾ ਆਸਟ੍ਰੇਲੀਆ ਦਾ ਇੰਡੋ ਪੈਸੀਫਿਕ ਪਾਰਟਨਰ ਹੈ ਔਰ ਇਹ ਸਿੱਖ ਵਿਚਾਰੇ ਮਾਈਨੋਰਿਟੀ 'ਚ ਨੇ ਔਰ ਉਹਨਾਂ ਦਾ ਮਿਸਫਾਰਚੂਨ ਇਹ ਹੈ ਕਿ ਉਹ 5 ਦਰਿਆਵਾਂ ਦੀ ਧਰਤੀ ਦੇ ਵਿੱਚ ਦੋਨਾਂ ਮੁਲਕਾਂ ਦੀ ਜਦੋਂ ਵੰਡ 1947 'ਚ ਹੁੰਦੀ ਹੈ ਉਹ ਉਸ ਦੇ ਬਾਰਡਰ ਦੇ ਉੱਤੇ ਆ ਕੇ ਐਂਡ ਹੋ ਜਾਂਦੇ ਨੇ। ਐਜ਼ ਦਾ ਬ੍ਰਿਟਿਸ਼ ਵਰ ਲੀਵਿੰਗ ਦਾ ਸਬ ਕੰਟੀਨੈਂਟ, ਇਟ ਬਿਕੇਮ 2 ਕੰਟਰੀਜ਼ ਪ੍ਰੀਡੋਮੀਨੇਟਲੀ ਹਿੰਦੂ ਇੰਡੀਆ ਐਂਡ ਮੁਸਲਿਮ ਪਾਕਿਸਤਾਨ। ਕਿ ਅੰਗਰੇਜ਼ ਨਿਕਲੇ, दो मुल्क उन्होंने एक हिंदू मेजॉरिटी इंडिया एक मुसलमान मेजॉरिटी पाकिस्तान बनाया, which itself was split into 2 parts with East Pakistan over 1000 miles away from the capital Karachi. Since its own independence in 1971, East Pakistan is now known as Bangladesh. As with most colonial decisions, British administrators left India with problems which persist right up to today. You know, ਇੱਕ ਲਾਈਨ 'ਚ ਬ੍ਰਿਟਿਸ਼ ਕਲੋਨੀਅਲ ਮੈਪ ਮੇਕਿੰਗ ਮਿਸਚਿਫ ਕਿ ਕਿਵੇਂ ਉਹਨਾਂ ਨੇ ਥਾਂ ਥਾਂ ਕੀਤਾ ਹੈ। ਉਹਨੇ ਕਿਹਾ ਜੀ ਬਣਾਇਆ ਮੁਲਕ 2 ਬਣਾਏ, 1000 ਮੀਲ ਕਰਾਚੀ ਤੋਂ ਦੂਰ ਸੀ ਹੁਣ ਉਹ ਖੁਦ ਇੱਕ ਅੱਡ ਮੁਲਕ ਬਣ ਗਿਆ ਔਰ ਇਹ ਜਿਹੜੇ ਬ੍ਰਿਟਿਸ਼ ਨੇ ਉਹਨਾਂ ਨੇ ਆਉਣ ਲੱਗਿਆਂ ਜਿਹੜੇ ਨੇ ਕਲੋਨੀਅਲ ਡਿਸੀਜਨ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਪ੍ਰੋਬਲਮਸ ਛੱਡ ਦਿੱਤੀਆਂ ਔਰ ਜ਼ਾਹਰ ਹੈ ਉਹ ਸਿੱਖ ਪ੍ਰੋਬਲਮ ਨੂੰ ਵੀ ਇਹ ਬ੍ਰਿਟਿਸ਼ ਕਲੋਨੀਅਲ ਮੈਪ ਮੇਕਿੰਗ ਮਿਸਚਿਫ ਦਾ ਹੀ ਸ਼ਿਕਾਰ ਦੱਸਦਾ ਹੈ। Millions of Muslims were uprooted from their homes in Punjab and relocated to Pakistan, while many Sikhs and Hindus were relocated from the Pakistan side over the new border into India. कि ज़ाहिर है 47 ਦੀ पार्टीशन मुसलमान इधरों उजड़ के उधर जाके वसे, सिख और हिंदू उधरों, और कोई शांतमई उजाड़ा नहीं सी जिन्ना खून डुलिया, किन्ने मरे 5 ਲੱਖ 10 ਲੱਖ 20 ਲੱਖ, क्योंकि ਉਹ ਕੋਈ ਮਰਨ ਵਾਲਿਆਂ ਦੀਆਂ ਨਾ ਕੋਈ ਕਬਰਾਂ ਬਣੀਆਂ ਨਾ ਸਮਾਧਾਂ ਬਣੀਆਂ ਕਿ ਤੁਸੀਂ ਗਿਣਤੀ ਕਰ ਸਕਦੇ ਹੋ। ਇੱਕ ਵਰਸਟ ਕਾਈਂਡ ਆਫ ਸਿਵਲ ਵਾਰ ਜਿਹਨੇ ਜਿਹੜਾ ਲਹੂ ਲੋਹਾਨ ਕਰ ਦਿੱਤਾ ਸਾਰੇ ਪੰਜਾਬ ਨੂੰ। ਔਰ ਉਹਨਾਂ ਨੇ ਇਹ ਕਿਹਾ ਕਿ ਵੀ ਇਹ ਜਿਹੜੀ ਹੈ ਅੱਜ ਵੀ ਉਹੀ ਬ੍ਰਿਟਿਸ਼ ਕਲੋਨੀਅਲ ਜਿਹੜੀਆਂ ਪ੍ਰੋਬਲਮਸ ਹੈ ਅੱਜ ਵੀ ਉਹ ਹੌਂਟ ਕਰ ਰਹੀਆਂ ਔਰ ਇਨਐਵਿਟੇਬਲੀ ਦਿਸ ਲੈਡ ਟੂ ਕਨਫਲਿਕਟ ਐਂਡ ਐਟ ਲੀਸਟ 200,000 ਪੀਪਲ ਡਾਈਡ with many hundreds of thousands injured during the mass transition from one country into two। ਕਿ ਭਾਈ ਇਹਨੇ 2 ਲੱਖ ਇਹ ਬੜੀ ਜਿਵੇਂ ਮੈਂ ਕਿਹਾ ਵੀ ਕੁਛ ਸ਼ਹਿਰਰ ਨੇ ਕਿਉਂਕਿ ਉਹਨੇ ਹੀ ਹੈਜ਼ ਟਰਾਈ ਟੂ ਬੀ ਵੈਰੀ ਕੰਜ਼ਰਵੇਟਿਵ। ਹੁਣ ਤਾਂ ਰਫ ਅੰਦਾਜ਼ੇ ਨਾਲ ਵੀ ਦੋਨੋਂ ਹੀ ਜੇ ਹਿੰਦੂ ਸਿੱਖ ਮੁਸਲਮਾਨ ਸਾਰੇ ਕਾਊਂਟ ਕਰੀਏ ਤੇ 10 ਲੱਖ ਦੇ ਨੇੜੇ ਤੇੜੇ ਮਿਨੀਮਮ ਕੰਜ਼ਰਵੇਟਿਵਲੀ ਵੀ ਇਹ ਫਿਗਰ ਬਣਦੀ ਹੈ 47। ਟੂ ਦਿਸ ਡੇ
many Sikhs wish for an independent country they call Sikhistan or Khalistan. Sikhs are large growing religion with approximately 30 million members, most of whom are in Indian Punjab. Very few reside in Pakistani Punjab, or there are even reports of them facing an existential crisis due to amount of discrimination and violence they apparently face. ਉਹਨੇ ਕਿਹਾ ਜੀ ਕਿ ਸਿੱਖ ਜਿਹੜੇ ਨੇ ਆਜ਼ਾਦ ਮੁਲਕ ਚਾਹੁੰਦੇ ਨੇ, ਉਹਦਾ ਨਾਮ ਸਿੱਖਿਸਤਾਨ ਜਾਂ ਖਾਲਿਸਤਾਨ ਰੱਖਣਗੇ। ਉਹ ਉਹਨਾਂ ਦੀ ਆਬਾਦੀ 30 ਮਿਲੀਅਨ ਹੈ, 3 ਕਰੋੜ, ਔਰ ਇਹ ਜਿਹੜੇ ਨੇ ਜ਼ਿਆਦਾ ਪੰਜਾਬ 'ਚ ਰਹਿੰਦੇ ਨੇ, ਕੁਛ ਪਾਕਿਸਤਾਨੀ ਪੰਜਾਬ 'ਚ ਵੀ ਨੇ। ਔਰ ਇਸ ਗੱਲ ਦਾ ਫੀਅਰ ਹੈ ਕਿ ਜਿਵੇਂ ਉਹਨਾਂ ਦੇ ਨਾਲ ਉਹਨਾਂ ਦੀ ਪਰਸੀਕਿਊਸ਼ਨ ਹੋ ਰਹੀ ਹੈ ਕਿ ਇਹ ਜਿਹੜੀ ਹੈ ਉਹਨਾਂ ਦੇ ਉਹ ਐਗਜ਼ਿਸਟ ਕਰਨਗੇ ਕਿ ਨਹੀਂ। ਜਦੋਂ ਅਸੀਂ ਕਹਿੰਦੇ ਹਾਂ ਨਾ ਕਿ ਭਾਈ ਸਾਡੀ ਲੜਾਈ ਇਕੱਲੀ ਫਸਲਾਂ ਦੀ ਨਹੀਂ ਹੈ, ਨਸਲਾਂ ਦੀ ਹੈ, ਇਹ ਹੈ, ਇਸ ਨੂੰ ਹੀ ਐਗਜ਼ਿਸਟੈਂਸ ਤੋਂ ਬਣਿਆ, ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਹੈ। ਆਸਟ੍ਰੇਲੀਆ, a home to over 200,000 Sikhs, is about to learn more about Khalistan and the issues there, as there is a plan to hold a referendum of independence for Punjab in Melbourne on 29 January. ਹੁਣ ਉਸ ਹਵਾਲੇ ਉਹਨੇ ਕਿਹਾ ਜੀ ਆਸਟ੍ਰੇਲੀਆ ਜਿੱਥੇ 2 ਲੱਖ ਸਿੱਖ ਰਹਿੰਦੇ ਨੇ ਉਹ ਹੋਰ ਵੀ ਜਾਣਨਗੇ ਖਾਲਿਸਤਾਨ ਬਾਰੇ, ਕਿਉਂਕਿ 29 ਜਨਵਰੀ ਨੂੰ ਮੈਲਬਰਨ ਦੇ ਵਿੱਚ ਖਾਲਿਸਤਾਨ ਰੈਫਰੈਂਡਮ ਹੋ ਰਿਹਾ। ਆਫ ਕੋਰਸ ਦਾ ਰੈਫਰੈਂਡਮ ਇਜ਼ ਨਾਟ ਗਵਰਨਮੈਂਟਲ ਐਂਡ ਇਜ਼ ਨਾਨ ਬਾਈਂਡਿੰਗ। ਇਹ ਕੋਈ ਬਾਈਂਡਿੰਗ ਨਹੀਂ ਹੈਗਾ ਕਿ ਵੀ ਉਹਨੂੰ ਮੰਨਣਾ ਹੈ ਉਸ ਨੂੰ। ਬਟ ਇਫ ਐਨਫ ਸਿੱਖਸ ਆਸਕ ਫॉर ਇਟ, ਇਟ ਵਿਲ ਫਾਰਮ ਦਾ ਬੇਸਿਸ ਆਫ ਏ UN ਐਪਲੀਕੇਸ਼ਨ ਫॉर ਰੀਜਨਲ ਇੰਡੀਪੈਂਡੈਂਸ। ਕਿ ਜੇ ਇਹ ਸਿੱਖ ਵੱਡੀ ਗਿਣਤੀ 'ਚ ਇਸ ਨੂੰ ਪੋਜ਼ੀਟਿਵਿਟੀ ਦਿੰਦੇ ਨੇ ਤੇ ਫਿਰ ਯੂਨਾਈਟਿਡ ਨੇਸ਼ਨਸ ਇਹਨੂੰ ਮੂਵ ਕਰਨ ਦਾ ਆਧਾਰ ਬਣ ਜਾਂਦਾ ਹੈ ਉਸ ਖਿੱਤੇ ਦੀ ਆਜ਼ਾਦੀ ਦਾ। The Indian authorities, however, will not give independence to terrorists such as ISYF, All India Sikh Student Federation, Babar Khalsa, which are all listed as terrorist. ਹੁਣ ਇਹਦੇ 'ਚ ਉਹਨੇ ਡਿਸਟਿੰਕਟ ਕੀਤਾ ਹੈ ਕਿ ਵੀ ਇੱਕ ਪਾਸੇ ਜਿਨ੍ਹਾਂ ਨੇ ਮਿਲੀਟੈਂਸੀ ਦੀ ਲੜਾਈ ਲੜੀ ਉਹਨਾਂ ਨੂੰ ਤਾਂ ਇੰਡੀਅਨ ਗਵਰਨਮੈਂਟ ਨੇ ਚਲਾਕੀ ਨਾਲ ਪਹਿਲਾਂ ਹੀ ਇੰਟਰਨੈਸ਼ਨਲ ਦਹਿਸ਼ਤਗਰਦ ਜਮਾਤਾਂ ਦੇ ਤੌਰ ਦੇ ਉੱਤੇ ਜਿਹੜਾ ਉਹ ਪਵਾ ਦਿੱਤਾ ਹੋਇਆ। ਸੋ ਉਹਨਾਂ ਨਾਲ ਤਾਂ ਗੱਲ ਵੀ ਨਹੀਂ ਹੋਣੀ ਤੇ ਉਹਨਾਂ ਨੂੰ ਕਿਸੇ ਨੇ ਮੰਨਣਾ ਵੀ ਨਹੀਂ ਹੈ। ਲੇਕਿਨ ਜਿਹੜਾ ਕਿਉਂਕਿ ਇਹ ਇੱਕ ਪੀਸਫੁਲ ਤਰੀਕਾ ਹੈ ਖਾਲਿਸਤਾਨ ਰੈਫਰੈਂਡਮ ਦਾ, ਇਸ ਲਈ ਇਹਦਾ ਭਾਰ ਹੈ। ਇਹ ਜਿਹੜੀ ਗੱਲ ਉਹ ਕਹਿਣਾ ਚਾਹੁੰਦਾ। ਸਿੱਖਸ ਇਨ ਆਸਟ੍ਰੇਲੀਆ though are not terrorists, they have little or no history of violence or aggression and have decided to exercise their right peacefully as they did in USA। ਇੱਥੇ ਉਹਨੇ ਗਲਤੀ ਖਾਧੀ ਹੈ, ਜੇ USA 'ਚ ਰੈਫਰੈਂਡਮ ਨਹੀਂ ਹੋਇਆ ਉਹਨੂੰ ਲੱਗਾ ਵੀ 2020 ਜਿਵੇਂ US 'ਚ ਹੋਇਆ। ਫਿਰ ਉਹਨੇ ਕਿਹਾ ਕਿ ਭਾਈ ਇਹ ਜਿਹੜਾ ਉਸ ਤੋਂ ਬਾਅਦ ਲੰਡਨ 'ਚ ਹੋਇਆ ਜਾਂ ਵੈਨਕੂਵਰ ਵੀ ਨਹੀਂ ਅਜੇ, ਟੋਰਾਂਟੋ ਨੂੰ ਹੀ ਉਹ ਸਮਝਦਾ। ਸੋ ਉਹਨੇ ਕਿਹਾ ਕਿ ਭਾਈ ਇਹ ਜਿਹੜਾ ਪੀਸਫੁਲ ਤਰੀਕਾ ਜਿਹੜਾ ਉਹਨਾਂ ਨੇ ਅਪਣਾਇਆ। ਮੈਲਬਰਨ ਵਿਲ ਬੀ ਦਾ ਫਾਈਨਲ of 4 referenda. It seems Sikhs are using democratic processes. We are allowed to seek changes in India, but the world's largest democracy isn't happy about it. ਉਹਨਾਂ ਨੇ ਕਿਹਾ ਕਿ ਵੀ ਇਹ ਅੱਗੇ ਵਧ ਰਹੇ ਨੇ ਰੈਫਰੈਂਡਮ ਰਾਹੀਂ, ਔਰ ਇੰਡੀਆ ਜਿਹੜਾ ਆਪਣੇ ਆਪ ਨੂੰ ਲਾਰਜੈਸਟ ਡੈਮੋਕ੍ਰੇਸੀ ਕਹਿੰਦਾ ਉਹ ਇਸ ਤੇ ਖੁਸ਼ ਨਹੀਂ ਹੈ ਕਿ ਵੀ ਸਿੱਖ ਆਪਣੀ ਵਿਲ ਅਸਰਟ ਕਰ ਰਹੇ ਨੇ। ਰੀਸੈਂਟਲੀ ਖਾਲਿਸਤਾਨੀਜ਼ ਟਰਨਡ ਅਪ ਐਂਡ ਵੇਵਡ ਫਲੈਗਸ ਐਟ ਲੋਕਲ ਗੁਰਦੁਆਰਾ ਸਪਾਂਸਰਡ community event in Melbourne, the Nagar Kirtan or March for Humanity. The December 2022 event, which Indian news media states was hijacked by separatists, is a regular event dating back to 2018 and into 2019. It is a colorful parade which attracts many spectators, as can be seen from a 2018 video। ਇਹ ਹੁਣ ਹਵਾਲਾ ਦਿੱਤਾ ਜਿਹਨੂੰ ਆਧਾਰ ਬਣਾ ਕੇ ਇੰਡੀਅਨਸ ਨੇ, ਗਵਰਨਮੈਂਟ ਨੇ, ਰਾਹ ਨੇ ਪ੍ਰੋਪੇਗੈਂਡਾ ਕੀਤਾ ਦਾ ਆਸਟ੍ਰੇਲੀਅਨ 'ਚ ਵੀ, ਆਪਣੇ ਉਹ ਯੈਲੋ ਰੈਗ ਦੇ ਵਿੱਚ ਵੀ, ਔਰ ਇਸ ਦੇ ਉੱਤੇ ਹੀ ਉਹਨਾਂ ਨੇ ਕਿਹਾ ਕਿ ਭਾਈ ਇਹ 2018 ਦੇ ਵਿੱਚ ਵੀ ਇਹ ਹੋਈ ਔਰ ਇਹ ਕਮਿਊਨਿਟੀ ਇਵੈਂਟ ਹੁੰਦੀ ਹੈ ਮਾਰਚ ਫॉर ਹਿਊਮੈਨਿਟੀ। what is worrying and ought to be to most Australian is how much attention the Indian government are placing on these Uyghurs when they want to protest are welcomed, encouraged, supported, paid for by organizations such as NED and promoted in independent and by state media। ਹੁਣ ਇਹ ਉਹਨੇ ਆਸਟ੍ਰੇਲੀਅਨ ਕੰਟੈਕਸਟ ਦੇ ਵਿੱਚ ਵੀਗਰ ਮੁਸਲਮਾਨਾਂ ਦੀ ਗੱਲ ਨੂੰ ਹੋਰ ਵੀ ਪਾਵਰ ਨਾਲ ਕੀਤਾ। ਉਹਨੇ ਕਿਹਾ ਵੀ ਇਹ ਇੱਦਾਂ ਦਾ ਹੀ ਪ੍ਰੋਟੈਸਟ ਜੇ ਕੋਈ ਵੀਗਰ ਵੱਲੋਂ ਕਰਨ
ਤੇ ਕਿਵੇਂ ਉਹਨਾਂ ਨੂੰ ਐਨਕਰੇਜ ਕੀਤਾ ਜਾਂਦਾ ਹੈ। NED ਵਰਗੀਆਂ ਸੰਸਥਾਵਾਂ ਸਪੋਰਟ ਕਰਦੀਆਂ, ਮੀਡੀਆ 'ਚ ਵੀ ਉਹਨੂੰ ਪ੍ਰਮੋਟ ਕੀਤਾ ਜਾਂਦਾ ਹੈ ਕਿ ਵੀ ਉਹਨਾਂ ਦੀ ਵੀ ਨਸਲਕੁਸ਼ੀ ਹੋ ਰਹੀ ਹੈ ਵੀਗਰਸ ਦੀ। ਠੀਕ ਹੈ, ਤੁਹਾਨੂੰ ਕਰਨਾ ਚਾਹੀਦਾ, ਤੁਸੀਂ ਕਰ, ਪਰ ਖਾਲਿਸਤਾਨ ਬਾਰੇ ਤੁਹਾਨੂੰ ਕੀ ਮੌਤ ਪੈਂਦੀ ਹੈ ਵੀ ਇੱਥੇ ਆ ਕੇ ਤੁਹਾਡਾ ਕਿਉਂ ਹੁੰਦਾ। ਇੰਡੀਆ ਔਨ ਦਾ ਅਦਰ ਹੈਂਡ ਇਜ਼ ਆਸਕਿੰਗ ਆਸਟ੍ਰੇਲੀਆ to remove Sikhs' right to protest and accusing them of troublemaking. Imagine the response China would get when asking Australian politicians and intelligence committee to look as carefully at the Uyghurs. ਉਹਨੇ ਕਿਹਾ ਵੀ ਇੰਡੀਅਨ ਗਵਰਨਮੈਂਟ ਪ੍ਰੈਸ਼ਰ ਕਰ ਰਹੀ ਹੈ ਆਸਟ੍ਰੇਲੀਆ ਨੂੰ ਕਿ ਇਹਨਾਂ ਨੂੰ ਬੰਦ ਕਰੋ, ਇਹ ਦੂਜਾ ਕਰੋ। ਉਹਨੇ ਕਿਹਾ ਇਮੈਜਿਨ ਕਰੋ ਜੇ ਚਾਈਨਾ ਗਵਰਨਮੈਂਟ ਕਹੇ ਜੀ ਤੁਸੀਂ ਵੀਗਰਸ ਦੇ ਮਾਮਲੇ 'ਚ ਕਿਉਂ ਇੰਟਰਫੀਅਰ ਕਰੋ, ਫਿਰ ਕੀ ਰਿਸਪੌਂਸ ਹੋਏਗਾ ਆਸਟ੍ਰੇਲੀਆ ਵਾਲਿਆਂ ਦਾ। ਔਰ ਦੇਅਰ ਆਰਗੇਨਾਈਜ਼ਰ ਇਨ ਆਸਟ੍ਰੇਲੀਆ, ਫਿਰ ਉਹਨੇ ਅਮਰਤਵੀਰ ਸਿੰਘ ਦਾ ਜ਼ਿਕਰ ਕੀਤਾ ਕਿ ਬਈ ਉਹ ਆਰਗੇਨਾਈਜ਼ਰ ਹੈ, ਲੇਬਰ ਪਾਰਟੀ ਨਾਲ ਵੀ ਸੰਬੰਧਿਤ ਹੈ, ਪਰ ਉਹਨੇ ਸੱਚਾਈ ਨੂੰ ਲੁਕੋਇਆ ਨਹੀਂ ਹੈ। ਉਹਨਾਂ ਨੇ ਕਿਹਾ ਜੀ ਪਬਲਿਕ ਓਪੀਨੀਅਨ ਅਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਰ ਰਹੇ ਹਾਂ, ਔਰ ਇਹ ਉਹੀ ਹੈ ਜਿਵੇਂ ਆਸਟ੍ਰੇਲੀਅਨਸ ਜਿਹੜੇ ਨੇ ਉਹ ਆਪਣੀ ਉਹਨਾਂ ਦਾ ਸਾਨੂੰ ਅਲਾਓ ਕਰਦਾ ਹੈ ਸੰਵਿਧਾਨ। ਔਰ ਇਹ ਜਿਹੜਾ ਇੰਡੀਅਨ ਮੀਡੀਆ ਹੈ ਉਹ ਆਲਰੇਡੀ ਜਿਹੜੇ ਨੇ ਇਹ ਸਾਰੇ ਖਾਮਖਾਹ ਲੱਤ ਉਡਾ ਰਹੇ ਨੇ, ਔਰ ਇਹ ਜਾਣ ਬੁੱਝ ਕੇ ਓਵਰਸੀਜ਼ ਪਲੇਅਰਸ, ਵਾਇਲੈਂਟ ਪਾਸਟ, ਮੈਲੀਸ਼ੀਅਸ ਇੰਟੈਂਟ ਇਸ ਕਿਸਮ ਦੇ ਟੈਗ ਲਾ ਰਹੇ ਨੇ। ਔਰ ਫਿਰ ਉਹਨਾਂ ਨੇ ਇੱਕ ਸਪੈਸ਼ਲ ਬ੍ਰੌਡਕਾਸਟਿੰਗ ਸਰਵਿਸ ਹੈ ਜਿਹਦੇ 'ਚ ਉਹਨਾਂ ਨੇ ਕਮਿਟੀਜ਼ ਨੂੰ ਟਾਈਮ ਅਲਾਟ ਕੀਤੇ ਹੋਏ ਨੇ, ਉਹਨਾਂ ਦੀ ਵੀਡੀਓ ਔਰ ਆਰਟੀਕਲ ਦਾ ਜ਼ਿਕਰ ਕੀਤਾ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਆਸਟ੍ਰੇਲੀਅਨ ਸਿੱਖ ਪੀਸਫੁਲ ਨੇ ਔਰ ਮਲਟੀਕਲਚਰ ਲੈਂਡਸਕੇਪ ਦਾ ਹਿੱਸਾ ਨੇ, ਔਰ ਕੋਈ ਥ੍ਰੈਟ ਨਹੀਂ ਹੈ ਆਸਟ੍ਰੇਲੀਆ ਦੇ ਵਿੱਚ ਕਿਸੇ ਨੂੰ ਸਿੱਖਾਂ ਤੋਂ ਕੋਈ ਟੈਰਰਿਜ਼ਮ ਦੀ। ਹਮੇਸ਼ਾ ਜਿੱਥੇ ਵੀ ਥੋੜ੍ਹਾ ਬਹੁਤ ਆਜ਼ਾਦੀ ਦੀ ਮੰਗ ਹੁੰਦੀ ਹੈ ਥੋੜ੍ਹਾ ਬਹੁਤ fear exist ਕਰਦਾ ਹੈ। As with all concerns there is usually a very limited number of sources and this one is no different। ਔਰ ਫਿਰ ਉਹਨਾਂ ਨੇ ਆਪ ਇੰਡੀਆ ਜਿਹੜਾ RSS ਦਾ ਮਾਊਥ ਪੀਸ ਹੈ ਉਹਦਾ ਜ਼ਿਕਰ ਕੀਤਾ ਕਿ ਵੀ ਇਹ ਇੰਗਲਿਸ਼ ਲੈਂਗੁਏਜ ਮੀਡੀਆ ਆਊਟਲੈਟ ਜਿਹੜਾ ਹੈ ਉਹ ਕਿਵੇਂ ਜਿਹੜਾ ਉਹਨੇ 2 ਆਰਟੀਕਲ ਛਾਪੇ ਔਰ ਆਸਟ੍ਰੇਲੀਆ ਦੇ ਲੋਕਾਂ ਨੂੰ ਕਿਵੇਂ ਰਿਸਕ ਹੈ ਖਾਲਿਸਤਾਨੀਆਂ ਤੋਂ ਔਰ ਸਿੱਖਾਂ ਦੇ ਰੈਫਰੈਂਡਮ ਤੋਂ, ਇਸ ਦੇ ਉੱਤੇ ਉਹਨਾਂ ਨੇ ਜਿਹੜਾ ਉਹ ਭੰਡੀ ਪ੍ਰਚਾਰ ਕੀਤਾ। ਔਰ ਉਹਨਾਂ ਨੇ ਕਿਹਾ ਵੀ ਇਹ ਦੋਨੋਂ ਹੀ ਆਰਟੀਕਲ ਜਿਹੜੇ ਨੇ ਪੀਸਫੁਲ ਪ੍ਰੋਟੈਸਟ ਦੇ ਉੱਤੇ ਸੀ ਔਰ ਆਸਟ੍ਰੇਲੀਅਨਸ ਨੂੰ ਘਬਰਾਹਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਔਰ ਉਹਨਾਂ ਨੇ ਕਿਹਾ ਕਿ ਵੀ what appears to be happening in Indian media operation to create fear and panic in Australian community, ਕਿ ਇਹ ਮਾਲਾਫਾਈਡ ਇੰਟੈਂਸ਼ਨ ਹੈ ਕਿ ਆਸਟ੍ਰੇਲੀਅਨ ਲੋਕਾਂ ਦੇ ਦਿਮਾਗ ਦੇ ਵਿੱਚ ਡਰ ਪੈਦਾ ਕਰਨਾ। ਔਰ ਇਹ ਜਿਹੜਾ clearly if Australia cares about human rights they should listen to the Sikhs, give them freedom to be heard, and if their cause has merit, Australia, unlike the US, Canada and UK, should provide as much support as possible to bring this to world attention, and we should see more in our media। बहुत ਪਾਵਰਫੁਲ ਕਨਕਲੂਜਨ ਉਹਨੇ ਕੱਢਿਆ ਕਿ ਵੀ ਇਸ ਦੇ ਉੱਤੇ ਆਸਟ੍ਰੇਲੀਆ ਧਿਆਨ ਦੇ, ਸਿੱਖਾਂ ਨੂੰ ਸੁਣੋ, ਉਹਨਾਂ ਨੂੰ ਆਜ਼ਾਦੀ ਦੇ ਨਾਲ ਸੁਣੋ, ਔਰ ਜੇ ਤੁਹਾਨੂੰ ਲੱਗਦਾ ਵੀ ਉਹਨਾਂ ਦੇ ਕੇਸ ਦੇ ਵਿੱਚ ਮੈਰਿਟ ਹੈ ਫਿਰ ਅਮਰੀਕਾ, ਕੈਨੇਡਾ, UK ਵਾਂਗ ਆਪਣੀ ਜ਼ਿੰਮੇਵਾਰੀ ਤੋਂ ਨਾ ਦੌੜੋ, ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਦਿਓ ਤਾਂ ਕਿ ਦੁਨੀਆ ਦਾ ਧਿਆਨ ਉਹਨਾਂ ਵੱਲ ਜਾਏ ਕਿ ਉਹਨਾਂ ਦੇ ਨਾਲ ਕੀ ਹੋ ਰਿਹਾ। ਟਾਈਮ ਵਿਲ ਟੈਲ ਇਫ ਆਸਟ੍ਰੇਲੀਆ ਸਪੋਰਟ ਐਕਸਟੈਂਡਸ ਫਰਦਰ ਟੂ ਹਿਊਮਨ ਰਾਈਟਸ ਔਰ ਆਵਰ ਇੰਡੋ ਪੈਸੀਫਿਕ ਅਲਾਈਜ਼, ਕਿ ਬਈ ਇਹ ਵਕਤ ਦੱਸੇਗਾ ਕਿ ਭਾਈ ਕੀ ਆਸਟ੍ਰੇਲੀਆ ਦੀ ਹਕੂਮਤ ਸੱਚ ਦੇ ਨਾਲ ਖਲੋਂਦੀ ਹੈ ਜਾਂ ਅਲਟੀਮੇਟਲੀ ਇਹੀ ਹੈ ਕਿ ਜੀ ਇਹ ਇੰਡੀਆ ਸਾਡਾ ਇੰਡੋ ਪੈਸੀਫਿਕ ਅਲਾਈ ਹੈ। ਸੋ ਮੈਂ ਸਮਝਦਾ ਵੀ ਜੈਰੀ ਗ੍ਰੇ ਨੇ ਵਾਕਿਆ ਹੀ ਇਹ ਫ੍ਰੀਲੈਂਸ ਹੀ ਇਸ ਕਿਸਮ ਦੀ ਆਜ਼ਾਦੀ ਦੇ ਨਾਲ ਗੱਲ ਕਰ ਸਕਦੇ ਨੇ, ਔਰ ਇਹ ਹੈ ਕਿ ਬਈ ਜਿਹੜੀ ਹੈ ਬਰਫ਼ ਹੁਣ ਪਿਘਲਣੀ ਸ਼ੁਰੂ ਹੋਈ ਹੈ ਸਿੱਖਾਂ ਦੇ ਮਾਮਲੇ। ਜੀ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ। ਬ੍ਰੇਕ ਵਿਊਅਰਸ ਤੋਂ ਸਨਾਈ ਸੇ ਤਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।